اسلام علیکم اسلام خان کیا حال ہیں ٹھیک ہو صحت بھی ٹھیک ہے اللہ دی رحمت سی دعا ہوے تواڈی اج تو سیارے جی تے گئے نے او میں تھوڑا پریشان تھڑا جی اے سیں ایک عبرت دا مقام ہے یہ گستان دیکھو بہو وڈا گستان ہے کوٹ چھٹے تے گستان اکنو وڈا ہے جی بالکل سی کافی کھلا قبرستان ہے تھا اے علاقہ اے جھوک دے قریب ہے اسا دے کوئی جویں اے سجن والا کھوے سی مشہور ڈو جی جی تے مارکا چانڈی بیٹھن تے اویں شہر آئی میں سمجھو وڈا وڈی بستی آئی شہر آ شدے کوئی کوٹ ونج بیٹھن کوئی دیرے ونج بیٹھن کیا وجہ اے اڑے کیوں بیٹھن اے دریا سی ختم کر دیتے کھا گئے اے قبرستان کو چاہتے سی کوئی قبرستان ادھ چب گئے سو جل دیکھو پرو اچھا ہا دکھائے پرو قبرستان ادھ چب گئے حالانکہ ادھ جڑا بچا پے کوٹ چھٹے کنو وڈا قبرستان میں کوٹ چھٹے کافی میں تو اس آر پار ڈٹھے ہی پاسے بھی کافی کھلا قبرستان ہے اچھا اوتے اسا دکھائیں جل ویڈیو میں جلو پے کہیں پاس رستہ جل پاس دوستو قبرستان ہے علاقے دا سجن والا ہے جھوک تے بالکل نال ہے اسا قبرستان دے پاسے ہے ساری ویڈیو تھوڑی جی منفرد ہے سخت مٹی کتنی کتنی دربیا کنڈے تھے پن وچ میں اللہ سی دل دے راہ جان دے دل صاف ہوے دیکھو ایو تے کوئی دعا منگنا ہی نہیں دے وچ جی جی بالکل بالکل پتے سٹن سی بالکل ہی میں سی کوئی آیا جی اسیں کھلا قبرستان ہے کافی کوٹ چھٹے دا نو تک دئی ہو جڑا کام تو اپ دیکھو قدیمی اجا تے تو سمجھ ویتو نا ایک پاسے جے پر دریا ہی کچھ آ گئے نا او پاسا کچھ کھوی گئے تھا اسیں میں جلو پے کوتے جلدے پے اچھا تو سارا تھا اپ دیکھو مو بچاں پے اگر بچاں پے بالکل صحیح تھا اور بندے فاتح خان واسطے اندر آئے اس لاوی دیکھو نا بالکل اسی آدن جی میں جڑے موئے ہوندے نا جیندے دے پاس ہوندے اگر بندہ انہاں سے فاتح خان کیتی رہے انہیں کو اجر و ثواب مل سی اور جڑا بندہ فاتح خان کرے سی او کوئی تے مل سی اور اتھا بھی قبراں نے درب سے پنجے تھا اے مطلب خالی جگہ نہیں کوئی دیکھو قبراں انہاں تے بلی وارس دیرے اٹھی گئے نے لاہور پہ یا پور جو کوئی نہیں آئے جی بالکل ہی نہیں یعنی کہ قبرہ جی میں لپے اندر اندر رہنا نہیں تھا بندے کتنی لمبا ہے جی ہاں بالکل بالکل یہ دوستو قبرہ نظر دے بخصوں کافی سارا والا پرو دیکھو یہ ہی پاس میں دریا دا پانی نظر دے پاس دیکھو ٹھیک تھا دیکھو دیکھو چار چار قبر کٹھے نال نال جے جے کوئی درخت اتے سن جے پار پیڑے سارے اس رکھے اچھا اے ماکھی ہو جی میں اس دے کوئی نہیں میں دیکھ دے بندے اندے اوتے چھوٹے چھوٹے جانور بھی ہیں ہاں چھوٹے چھوٹے اسے جال دا درخت تے تے کوئی چیز تھئی پیے سو وڈے دے پے خستہ حالت دوستو کیا چیز ہے انفارمیشن میں کہنے لگا نظر دی پی اچھی اجاز دا درخت ٹوٹا بھنا اوتے لکھ لڑے چھڑے ٹوٹ گن حال لگ گیو تو اے تی جی تو بھال گی پیو کیا ہوتی جال اے آسمانی بجلی بجلی دی ٹھان دی بند کر جا اچھا اچھا ہاڑ کو وینچ جی میں لکھی گاج جو کو گاج ٹھان دی جی میں جی جی اے بھلا اے پول کیتی گئی اندرو پول اون دے ذریعے سڑے وند اندر اخ دیکھو اے دیکھو سڑیا پہ کولے تھے بنو چو اے کرنٹ اتنی ہوندا نا ایں دے اندر اثر کرے دیکھو وچ پول کیتی گئی جے بالکل صحیح اتو کر اے لازمی کرنی ہندی وچ ہوندی ہے مطلب او اتو دے اثرات نے تے پنو کنفرم ہے او آسمانی بجلی دین
ਇਹ ਤਾਂ ਅਸਰ ਥਿਆ ਹੋਸੇ ਨਹੀਂ ਕਿ ਕੋਈ ਬਚ ਗਿਆ ਸੁੱਕ ਮੰਦਨ ਦਰਖਤ ਇਹ ਡੋਈ ਦੇਖੋ ਦੇ ਡਰੀ ਇਹ ਨਾ ਪਰੇ ਜੇ ਜੇ ਠੀਕ ਆ ਗਏ ਜ਼ਮੀਨ ਦੋ ਕਰੰਟ ਗਏ ਤੇ ਜੇ ਜੇ ਇੱਥਾ ਵਿੱਚ ਨਾ ਗਠੋਣੇ ਥੀ ਸਕਦੇ ਨੇ ਪੱਖੀ ਦੇ ਪਾਰੀ ਹਨ ਇਹ ਤੋਂ ਸੋਈ ਸੋ ਨਜ਼ਰ ਅਜਾ ਬੁੱਢ ਪਾਣੀ ਇਹ ਸਜਣ ਦਾ ਝੋਕ ਦੇ ਅਜਾ ਆਧ ਮੰਗਲ ਕੰਨ ਪੋਦੀ ਪਾਸੇ ਇਹ ਨਾਲ ਦਰਿਆ ਲੱਗਦੇ ਸਨ ਇਹ ਤਾਂ ਸੌ ਰੁਪਏ ਦੇ ਆ ਜੇ ਅਗੂ ਤੇ ਅਸਲ ਚ ਕਬਰਿਸਤਾਨ ਫੈਲਿਆ ਪਿਆ ਹਰ ਪਾਸੇ ਹੀ ਪਾਸੇ ਅੱਛਾ ਇੱਕ ਕਬਰਿਸਤਾਨ ਦਰਬ ਬਹੁਤ ਜ਼ਿਆਦਾ ਇਹਨਾਂ ਇਵੇਂ ਨਾ ਸ਼ਾਇਦ ਕੋਈ ਸਾਈਡ ਤੇ ਉਹ ਖਤਰੇ ਬਿਲ ਦਰਿਆ ਦੇ ਜਿਵੇਂ ਚਾਹਵੇਂਦੇ ਮਤਲਬ ਉਹ ਜਿਵੇਂ ਸਾਨੂੰ ਇੱਥੇ ਵਾਸੀ ਜਿਹੜੇ ਹਨ ਜਿਹਨਾਂ ਕਬਰਿਸਤਾਨ ਆ ਉਹ ਆਪ ਹੀ ਤਾਂ ਉੱਠ ਹੀ ਗਏ ਨਾ ਉਹ ਇੱਥਾਂ ਇਹਨਾਂ ਕੇ ਕਬਰਿਸਤਾਨ ਯਾਨੀ ਕਿ ਉਹ ਆਪਣੇ ਮੁਰਦੇ ਦਫਨ ਕਹਿੰਦੇ ਕਰਦੇ ਉਸ ਆਖਰੇ ਮਤਲਬ ਇਹੀ ਪਾਸੇ ਕਬਰਾਂ ਬਣੀ ਸ਼ਾਇਦ ਦੋਸਤੋ ਤੁਹਾਨੂੰ ਮਨਾਂ ਦਾ ਲਿਖਣੇ ਪਏ ਦੋਸਤੋ ਮਰਨਾ ਤਾਂ ਉਹ ਇੱਕ ਵਾਰ ਹੈ ਵੀ ਸਹੀ ਅਤੇ ਅੱਲਾਹ ਤਾਲਾ ਇਹਨੂੰ ਬਖਸ਼ ਦੇਵੇ ਜਿਹੜੇ ਲੋਕ ਇੱਥੇ ਦਫਨ ਅੱਲਾਹ ਉਹਨਾਂ ਨੂੰ ਚੁਣਨਾ ਨਸੀਬ ਕਰੇ ਬਾਕੀ ਵਸਤਿਆਂ ਲੁੜ ਗਏ ਲੇਕਿਨ ਜਿਹੜੇ ਬੰਦੇ ਫੌਤ ਸੀ ਜਿਹੜੇ ਕਬਰਾਂ 'ਚ ਹਨ ਨਾ ਉਹ ਕਬਰਿਸਤਾਨ ਯਾਨੀ ਕਿ ਜਿੱਥੇ ਹਾਂ ਉਹ ਤੱਕ ਯਾਨੀ ਕਿ ਆਏ ਦਰਿਆ ਅੱਗੂ ਤੱਕ ਨਹੀਂ ਆਇਆ ਰੁਕ ਗਏ ਤੱਕ ਕੁਝ ਕਬਰਿਸਤਾਨ ਦਾ ਜਿਹੜਾ ਏਰੀਆ ਹੈ ਨਾ ਉਹ ਲੁੜ ਗਏ ਮਤਲਬ ਇਹਾਤਾ ਹਜ ਤੱਕ ਦਫਨ ਥੀ ਉਹਨਾਂ ਲੋਕ ਅਤੇ ਮਜ਼ੀਦ ਵਾਲਾ ਦਰਿਆ ਇਲਾਕਾ ਛੋੜ ਦਿੰਦੇ ਕੋਈ ਇਲਾਕੇ 'ਚ ਵਾਲਾ ਵਾ ਲੈਂਦੇ ਇਹੀ ਹੁੰਦਾ ਰਹਿ ਬੰਦੇ ਇਹ ਪਾਸੇ ਦਰਿਆ ਹੈ ਦੇਖੋ ਇਹ ਪਰ ਬੰਦੇ ਮੱਛੀ ਪਕੜਨੇ ਬੰਦੇ ਇਹ ਰਸਤਾ ਹੈ ਕੋਈ ਲੋਕਾਂ ਦਾ ਰਸਤਾ ਹੈ ਅੰਦਰ ਨਹੀਂ ਸੋ ਕਿਉਂਕਿ ਗੁਜ਼ਰਨਾ ਤਾਂ ਇਹ ਮਤਲਬ ਕੋਈ ਰਸਤਾ ਤੂੰ ਇਸਤੇਮਾਲ ਕਰਨਾ ਹੈ ਇਹ ਪਾਸੇ ਕੂੰਦ ਰਸ਼ੂੰਦ ਥੇ ਪਏ ਦਰਿਆ ਹੈ ਪਾਣੀ ਇਹਦਾ ਜੇ ਆ ਮੈਂ ਮਨਾਂ ਦਾ ਦਿਖਾਵਾਂਗੇ ਨਾ ਇਹ ਪਾਸੋਂ ਵੀ ਬੰਦੇ ਆਉਂਦੇ ਪਏ ਦੇਖੋ ਇਹ ਔਰਤੇ ਆਉਂਦੇ ਪਏ ਸਟੈਂਡ 'ਤੇ ਕੈਮਰਾ ਕਰਨ ਲਈ ਪਹਿਲਾਂ ਸਟੇਬਲ ਲੱਗਦੀ ਵੀ ਵੀਡੀਓ ਇਹ ਹੀ ਪਸੰਦ ਹੈ ਫਿਰ ਮੱਛੀਆਂ ਪਕੜਨੇ ਨਹੀਂ ਰਾਤੇ 'ਚ ਪਰ ਉਹ ਪਕੜਨੇ ਪਤਾ ਨਹੀਂ ਸਰ ਆਮ ਵਾਖਣ ਨਹੀਂ ਦਰਦ ਪਿਆ ਸਹੀ ਤਰ੍ਹਾਂ ਮੈਂ ਲੇਕਿਨ ਪਰਿੰਦੇ ਵਗੈਰਾ ਵੀ ਹੁੰਦੇ ਦੇਖੋ ਗਰਮੀ ਵੀ ਕਾਫੀ ਹੁੰਦੀ ਸਾਈਡ ਤੇ ਚਾਰ ਬੰਦੇ ਮਕਾਨ
ਸੇਡ ਤੇ ਦਰਿਆ ਦੇ ਵਾਲੇ ਉੱਥੋਂ ਪਕੜਨੇ ਦੇ ਪਰ ਮੱਛੀਆਂ ਲੋਕ ਕੀ ਪਸੇ ਇੱਕ ਪੰਜਾਂ ਦਾ ਪੇ ਧੂਪ ਚਾਤੀਆਂ ਦੇ ਵੇ ਦੇਖੋ ਟਿਕਟ ਦੀ ਟਿਊਬ ਚਾਤੀ ਨੇ ਤਰਸੀ ਨੇ ਉੱਤੇ ਪਾਣੀ ਦੱਸੀ ਹੈ ਦੋਸਤੋ ਵਾਹ ਕੀ ਬਣਾਉਂਦਾ ਮਕਾਨ ਦੇਖੋ ਇਹ ਕਬਰ ਹੈ ਇਹ ਵੀ ਕਬਰ ਦੇਖੋ ਇਹ ਨਾਲ ਦੇ ਰਹਿਣਾ ਦਰਿਆ ਪਾਣੀ ਆਏ ਇੱਥੋਂ ਲੋੜ ਗਿਆ ਇਲਾਕਾ ਦੇਖੋ ਇਹ ਵੀ ਕਬਰ ਵੇ ਇਹ ਸਹੀ ਡਰ ਦੀ ਪਈ ਉੱਥੋਂ ਇੱਥੇ ਇੱਥੇ ਮੈਂ ਖੜਾ ਥਿਆ ਇੱਥੇ ਵੀ ਕਬਰਾਂ ਨੇ ਇਹਦੇ ਪਹਿਲਾਂ ਇਹ ਇੱਥੇ ਵੀ ਕਬਰਾਂ ਦੇਖੋ ਇਹ ਪਾਸੇ ਦੇਖੋ ਸੀਲਾਂ ਸ਼ੀਲਾਂ ਪੱਟੇ ਪੈਂਦੇ ਪਾਣੀ ਯਾਨੀ ਕਿ ਦਰਿਆ ਚਾਹ ਕੇ ਇੱਥੇ ਵੀ ਕੋਈ ਕਬਰ ਹੈ ਕਈ ਸਲਾਮ ਖੜਨ ਹੀ ਜਾ ਤੇ ਇੱਥੇ ਕਬਰ ਨਜ਼ਰ ਦੀ ਹੈ ਅਤੇ ਜਿੱਥੋਂ ਪਾਣੀ ਚਾਹ ਕੇ ਕਬਰ ਤੋਂ ਇੱਥੇ ਕਾਫੀ ਇਹ ਤਾਂ ਯਾਨੀ ਕਿ ਹਾਂ ਜਿਹੜਾ ਪਾਣੀ ਦਾ ਪਾਣੀ ਉੱਥੋਂ ਆਪਣਾ ਹਮਲਾ ਕਰਕੇ ਮੈਂ ਤਾਂ ਉਹਦੇ ਸਮਝ ਕਹਿੰਦਾ ਸੁੱਕ ਲਿਆ ਰਹੀ ਸੀ ਇੱਥੇ ਦੇਖੋ ਇਸੇ ਲੈਣ ਕਬਰ ਦੇ ਇਹ ਜਵਾਨੀ ਪਾਸੇ ਮੱਛਰ ਪਾਉਣੇ ਪੈਂਦੇ ਜਿੱਥੇ ਮੱਛੀ ਦੇ ਦਿਨ ਸਹੀ ਬਣਦੇ ਆਪਣਾ ਕੋੜ ਜਿਹੜਾ ਬਣਦੇ ਪੈਂਦੇ ਜਾਲ ਹੁੰਦੇ ਸਾਢੇ ਦਾ ਮੱਛੀ ਵਿੱਚ ਫਸਣ ਦੀ ਵੱਲੋਂ ਫੜ ਗਿਆ ਇਹ ਸ਼ਿਕਾਰੀ ਹਨ ਇਹ ਮੱਛਰ ਪਕੜਨ ਪੈ ਦੇਖੋ ਅਸਲੇ ਨੂੰ ਥੋੜ੍ਹੇ ਡਰਦੇ ਨੇ ਅਗਰ ਵੀਡੀਓ ਬਣਾਉਣ ਨੂੰ ਨਾਰਾਜ਼ ਸੀ ਇਹ ਮੱਛਲੀ ਪਕੜਨ ਛੋੜਨ ਵਾਲਿਆਂ ਦੀ ਕੋਈ ਮੀਡੀਆ ਵਾਲੇ ਉਸਨੂੰ ਸਭ ਮੇਰੇ ਡਕਵਾ ਲੜੇ ਮੈਨੂੰ ਪਾਬੰਦੀ ਹੁੰਦੀ ਹੈ ਸ਼ਿਕਾਰ 'ਤੇ ਅੱਛਾ ਅਸਲਮ ਭਾਈ ਇੱਥੇ ਜਿਹੜੇ ਆਉਂਦੇ ਹੋ ਇੱਥੇ ਆਉਂਦੇ ਬੰਦਾ ਕਿਆ ਮਹਿਸੂਸ ਹੈ ਉਹ ਇਸੀ ਇਕੱਲਾ ਗੁਸਤਾਨ ਹੈ ਕਿਡੋ ਕੋਈ ਆਬਾਦੀ ਕੋਈ ਨਹੀਂ ਵੀਰਾਨ ਖੌਫ ਖੌਫ ਹੁੰਦੇ ਇੱਥੇ ਆ ਤੇ ਡਰ ਲੱਗਦੇ ਮਤਲਬ ਖੌਫ ਹੁੰਦੇ ਲੋਕ ਆਉਂਦੇ ਇੱਥੇ ਸਾਫ ਦੇ ਰੱਖਾ ਜਿੰਨਾ ਕੋਈ ਬੰਦਾ ਦਫਨਾਉਣਾ ਹੁੰਦਾ ਅਸੀਂ ਆਉਂਦੇ ਉਸ ਨੂੰ ਮਤਲਬ ਜੇ ਇਹ ਹੁਣ ਪਤਰੀ ਹੁਣ ਇੱਥੇ ਕਿਉਂਕਿ ਇਹ ਹਾਤਾ ਕਾਹਦੀ ਰਹਿ ਗਿਆ ਕਬਰਿਸਤਾਨ ਦਾ ਜੀ ਅੱਛਾ ਤੇ ਕਬਰਾਂ ਬਹੁਤ ਜ਼ਿਆਦਾ ਹਨ ਦੇਖੋ ਇਹ ਇੱਥੇ ਇੱਕ ਕਬਰ ਹੈ ਇਹ ਤਾਂ ਨਾਲ ਇਹ ਵੀ ਕਬਰ ਹੈ ਵੀ ਕਬਰ ਹੈ ਵੀ ਦੇਖੋ ਕਾਫੀ ਜ਼ਿਆਦਾ ਔਰ ਇਹ ਪਾਸੇ ਸੱਜ ਵੀ ਆਉਂਦਾ ਦਰਿਆ ਮਤਲਬ ਲੋੜ ਵੀ ਗਿਆ ਕਾਫੀ ਇਹ ਹਾਤਾ ਇਹਦਾ ਤੇ ਜ਼ਿਆਦਾ ਖਤਮ ਹੋ ਗਿਆ ਵੀ ਕਬਰ ਠੀਕ ਹੈ ਦੋਸਤੋ ਇਨਸ਼ਾਅੱਲਾ ਨੈਕਸਟ ਵੀਡੀਓ ਆਦਰ ਸੀ ਸੋ ਅੱਲਾ ਹਾਫਿਜ਼